reisi namon ki barkat hamesha mujhko yaar ho tere is naam ki barkat hamesha mujhko yaar ho ਜਪਣ ਦੀ ਬਰਕਤ ਹੈ।
महाराज कोई मैनू भी जुगत दसो। हां भावे मैं लखपति पर मैनू कोई नहीं जानता। तुहानू दूरों मथे पै टिकींदे हन, प्रसाद भेट पै आउंदे हन। मैं लखपति इसे महले दे रहन वाला, मैनू कोई नहीं जानता। महाराज कोई जुगत दसो। आप ते संत हन, संतां कोल बड़ियां जुगतां हुंदियां। कृपा कर। कबीर ने आखिया बई मेरे विच तां कोई खास गुण नहीं, मेरी तां कोई वडियाई वड्डी नहीं, मेरी जिहड़ी घरवाली है ना वह पतविता, वह मेरी आज्ञा भी चलती है। ये उसे दा प्रताप है, उसे दा पुन है। महाराज पतविता किवें हुंदियां सी? कबीर ने आखिया हुण अखीं वेखे तां ही समझे। पतविता इंज हुंदी है, नमूना विखावा अखे जी विखाओ। कबीर ताणी दे उत्ते कुछ पिया फेरदा, ओ कुछ रख दिता अपने सिर दे उत्ते, ते लोई नूं वाज दित्ती लोई मेरा कुछ गुवाच गया। भजी आई बार वेखे तां सिर ते पिया, पर कहिंदे जो पैण गुवाच गया। पतिव्रता हुण पति दा वचन किवें टाल छड्डे? हां महाराज गुवाच गया। अखे लभ बह गई हथ मारन इधर उधर, आने ने मूर्ख है इंज लभेगा, झाड़ू दे के सारी मिट्टी कट्ठी कर। सत वचन गई झाड़ू ले आई, झाड़ू दिता मिट्टी कट्ठी की, महाराज लभदा नहीं पिया। आखन लगे बड़ी मूर्ख है, इंज लभ सकदा भला, छान नहीं लिया के मिट्टी छान, छानी लैके बैठी आ मिट्टी छान, सारी मिट्टी छानी जी लभदा नहीं। अपने सिर तो चुक के कहन लगी, मैं भुल गया सा, ये तो मेरे ही सिर से पिया। हां महाराज तुहाडे सिर से पिया। लोई वेखे ना बदल आ रहे हैं, कड़क दी दोपहर सूरज शिखर से, लोई वेखे ना बदल आ रहे हैं। हां महाराज आ तो रहे हैं, फिर जे अपनी छत चो गई औखे होवांगे, कोई प्रबंध कर लवीए। सत वचन अखे लिया फिर घ्यो दा टीन, आ जड़ी मिट्टी छानी पई है एदे विच पा के गारा बना ले। अंदर गई ते घ्यो ले आई, मिट्टी विच जिस वेले घ्यो दा टीन पाए, उस कबीर ने आखिया सेठ जी वेख लिया पतविरता दा नमूना। पतविरता अपने पति नूं परमेसर जानदी है, जिवें परमेसर दी कीती नूं भगत नहीं मोड़दा, नहीं टालदा। पंजे पासा ने कोई टालिया ततियां लोहां ते बह गई, तेती करोड़ देवता हथ वधी खड़ोता, मियां अमीर परले पिया लैंदा, गरीब नवाज हुक्म देव। कहने तेरा किया मीठा लागे। पतिव्रता अपने पति नूं परमेसर जान के उसका बोल टालदी नहीं, जिवें आखदा तिवें करदी। सेठ ने आखिया यह केड़ी वड्डी गल, एक टीन घ्यो दा जे मिट्टी विच मिला के पतविरता बन जाए, ते पतविरता बन जाए ते दूर दूर देशां तक तुम पै जाए नाम दी। घर गया ते कहने लगा गल सुन, कल जेड़ा घ्यो दा टीन लियांदा सी अखे हां अंदर पिया, फिर वेखे ना बदल आ रहे हैं। कहने लगी तेरी मत मारी हुई, बदल कितों आ रहे हैं, भंग ता नहीं पीती? आखन लगा तू कौ आ रही, मैं किवें आख दिया तेरे वांगू कोई, मैं अन्नी तो नहीं। बदल आ रहे हैं, कितने आ रहे हैं, एक तो विखा तू मन तो सही, एक बारी भी आ रहे हैं। कहती अच्छा मैं मनिया आ रहे हैं, हूं की आखना? अखे हूं जी अपना कोठा चो पिया। कहने लगी कोठा चो पिया, एडिया बरखा हुई कदे छत ना चोई साड़ी, ए अनजिथे बदल वसन गए ते कोठा चो पवेगा, गर्मी चो आया तेनू सेक लग गया, मैनू डर हो गया भी किसे सन सटोक ना हो जाए, जरा कि झट बहो ठंडी थां ते होश आवे, दिमाग टिकाने होवे, क्यों जिया गल्ला करन लग पिया है। तू आख अच्छा भाई मन्या,
ਬੱਦਲ ਵੀ ਆ ਗਏ ਹਨ ਤੇ ਛੱਤ ਵੀ ਮੱਤ ਚੋ ਪਵੇ, ਹੋਰ ਕੀ ਆਖਣ ਹੈ? ਆਖੇ ਮੈਂ ਆਖਣਾ ਅੰਦਰੋਂ ਘਿਓ ਲਿਆ ਕੇ ਆ ਮਿੱਟੀ ਵਿੱਚ ਮਿਲਾ ਗਾਰਾ ਬਣਾ ਦੇ। ਉਹਨੇ ਝੱਟ ਮੁੰਡਾ ਭੇਜਿਆ, ਪੁੱਤਰਾਂ ਨੂੰ ਸੱਦ ਲਿਆ, ਪਾਗਲ ਹੋ ਗਈ ਆਂਦਾ ਬੱਦਲ ਆ ਗਏ ਹਨ, ਤੁਸੀਂ ਦੱਸੋ ਆਏ ਹਨ, ਛੱਤ ਚੋ ਪਵੇਗੀ, ਘਿਓ ਲਿਆ ਕੇ ਤੇ ਗਾਰਾ ਬਣਾ ਦੇ। ਉਹਨਾਂ ਆਖਿਆ ਇਹ ਤਾਂ ਪਾਗਲਾਂ ਦੀਆਂ ਗੱਲਾਂ, ਇਹ ਹਰਕਤ ਤਾਂ ਪਾਗਲ ਕਰਦੇ ਹਨ, ਸੱਚਮੁੱਚ ਉਸਤਾਦ ਦਿਮਾਗ ਟਿਕਾਣੇ ਨਹੀਂ ਹੋ ਗਿਆ। ਆਖਣ ਲੱਗੀ ਮੈਨੂੰ ਤਾਂ ਡਰ ਪਿਆ ਲੱਗਦਾ, ਇਹਨੂੰ ਅੰਦਰ ਬੰਨ ਛੱਡੋ, ਕਿਤੇ ਹੱਥ ਨਾ ਚੁੱਕ ਲਵੇ। ਫੜ ਕੇ ਅੰਦਰ ਲੈ ਗਏ, ਮੰਜੀ ਨਾਲ ਜਕੜ ਛੱਡਿਆ, ਭੁੱਖਾ ਪਿਆਸਾ ਪਿਆ, ਬੜੇ ਤਰਲੇ ਲੈਂਦਾ, ਮੈਨੂੰ ਛੱਡੋ, ਮੈਂ ਚੰਗਾ ਪੱਲਾ ਨਵਾਂ ਨਿਰੋਇਆ, ਕੁਝ ਨਹੀਂ ਮੈਨੂੰ ਹੋਇਆ, ਪਰ ਕੋਈ ਛੱਡਦਾ ਨਹੀਂ। ਅਖੀਰ ਜਿਸ ਵੇਲੇ ਅੱਤ ਵਿਆਕੁਲ ਹੋਇਆ, ਆਂਦਾ ਜਿਹੜਾ ਕਬੀਰ ਨੂੰ ਤਾਂ ਸੱਦੋ, ਇਹ ਮੈਂ ਉਸੇ ਦੀ ਦਵਾਈ ਖਾ ਰਿਹਾ, ਉਸੇ ਦਾ ਨੁਸਖਾ ਵਰਤ ਰਿਹਾ, ਤੇ ਆਹ ਹਾਲਤ ਪਈ ਹੁੰਦੀ ਹੈ। ਜਰਾ ਬੁਲਾਓ ਤਾਂ ਸਹੀ ਉਸ ਵੈਦ ਨੂੰ, ਪੁੱਛਾਂ ਵੀ ਤੇਰੀ ਦਵਾਈ ਆ ਕੁਝ ਕਰਦੀ ਹੈ। ਜਿਸ ਵੇਲੇ ਕਬੀਰ ਨੂੰ ਸੱਦਿਆ ਤੇ ਕਬੀਰ ਆਇਆ, ਪੁੱਛਿਆ ਸੇਠ ਜੀ ਕਿਉਂ ਬੱਧੇ ਪਏ ਹੋ ਕੇ ਤੇਰੀ ਦਵਾਈ ਖਾਧੀ ਹੈ? ਕਬੀਰ ਨੇ ਆਖਿਆ ਰੀਸਾਂ ਕਰੇ ਤੇ ਨਾੜੀਆਂ ਜੋ ਸੇਵਨ ਕਰ ਖੜੀ, ਇੱਕ ਤੀਨ ਘਿਓ ਦਾ ਡੋਲ ਕੇ ਜੇ ਕੋਈ ਪਤਵਿਰਤਾ ਬਣ ਸਕਦੀ ਹੋਏ, ਇਹ ਤੇ ਮਨੋ ਮੰਨਣਾ ਸੀ ਕਿ ਪਤੀ ਜੋ ਕੁਝ ਕਹਿੰਦਾ ਉਹਨੂੰ ਸਤ ਵਚਨ ਕਰਕੇ ਮੰਨਣਾ, ਪਤਵਿਰਤਾ ਭਾਵੇਂ ਉਹ ਆਖੇ ਘਿਓ ਡੋਲ ਦੇ ਭਾਵੇਂ ਡੋਲ ਛੱਡੇ, ਹੈ ਤਾਂ ਸਭ ਕੁਝ ਉਸੇ ਦਾ। ਇਹ ਪਤਵਿਰਤਾ ਵੀ ਇੱਕ ਮਿਸਾਲ ਹੈ, ਅਸਲ ਵਿੱਚ ਤਾਂ ਹਰ ਇੱਕ ਜੀਵ ਉਸ ਵਾਹਿਗੁਰੂ ਦੀ ਪਤਵਿਰਤਾ ਹੈ ਕਿ ਜੋ ਤੂੰ ਕਰੇ ਕਰਾਵੇਂ ਸਵਾਮੀ, ਸਾ ਮਸਲਕ ਪਰਵਾਨ, ਜੋ ਤੇਰਾ ਹੁਕਮ ਮੇਰੇ ਸਿਰ ਮੱਥੇ। ਹੁਣ ਹੁਕਮ ਹੈ ਉਸ ਵੈਦ ਦਾ, ਜਪ ਸ੍ਰੀ ਵਾਹਿਗੁਰੂ, ਤੇ ਜਪੇ ਕੋਈ ਨਾ, ਇਹ ਦਵਾਈ ਨਾ ਖਾਵੇ, ਵਿਕਾਰਾਂ ਤੋਂ ਪਰਹੇਜ਼ ਨਾ ਕਰੇ, ਤੇ ਆਖੇ ਮੇਰੇ ਮਨ ਨੂੰ ਸੁੱਖ ਹੋ ਜਾਏ, ਮਨ ਕਿਵੇਂ ਅਰੋਗ ਹੋ ਸਕਦਾ? ਸਹਿਬ ਆਖਦੇ ਨੇ ਪੁੱਛਤ ਹੈ ਵੈਦ ਖਾਤ ਔਖਦ ਨਾ ਸੰਯਮ, ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈ ਹੈ, ਪੁੱਛਤ ਹੈ ਸੁਹਾਗਨ ਸੇ ਪਰ ਕਰਮ ਹੈ ਦੁਹਾਗਨ ਕੇ, ਹਿਰਦੇ ਵੀ ਵਿਚਾਰ ਕਤ ਸੇਜਾ ਪੇ ਬੁਲਾਈਏ, ਗਾਏ ਸੁਣੇ ਆਖੇ ਮੀਚ ਪਾਈਏ ਨਾ ਪਰਮ ਪਦ। ਕੋਈ ਗਾ ਕੇ ਆਖੇ ਮੈਂ ਕੈਸਾ ਗਾਉਂਦਾ, ਇਸਦੇ ਗਾਉਣ ਦਾ ਕੀ ਮੁੱਲ? ਕੁਛ ਵੀ। ਕੋਈ ਬਹਿ ਕੇ ਸੁਣ ਰਿਹਾ ਔਰ ਝੂਮ ਰਿਹਾ ਜਿਵੇਂ ਬੜੇ ਸਰੂਰ ਔਰ ਸਵਾਦ ਵਿੱਚ ਆਇਆ ਹੋਵੇ, ਪਰ ਜਰਾ ਜਿਨ੍ਹਾਂ ਨਾਲ ਕਿਸੇ ਦਾ ਪੱਲਾ ਛੋ ਜਾਏ ਤੇ ਡੰਗ ਮਾਰ ਦੇਵੇ, ਇਹਦੇ ਸੁਣਨ ਦਾ ਕਿਆ ਲਾਭ ਹੈ? ਰੋਜ਼ ਆਣ ਕੇ ਸੰਗਤ ਚ ਬਹਿੰਦਾ ਸੁਣਦਾ ਔਰ ਸੁਣ ਕੇ ਝੂਮਦਾ ਔਰ ਤਬਦੀਲੀ ਜਰਾ ਜਿੰਨੀ ਨਹੀਂ ਆਈ, ਬਾਹਰ ਨਿਕਲ ਕੇ ਉਹੋ ਜਿਹਾ। ਗਾਉਣ ਵਾਲੇ ਨੂੰ ਵੀ ਆਖਿਆ ਕਿਆ ਗਾਇਆ ਉਸਨੇ, ਜੇ ਗਾ ਕੇ ਮਨ ਵਿੱਚ ਆਈ ਵੀ ਮੈਂ ਸੁੰਦਰ ਗਾਉਂਦਾ, ਮੇਰੇ ਗਾਉਣ ਨੂੰ ਸਭ ਕੋਈ ਸਲਾਹੁੰਦਾ, ਮੈਂ ਗਾਉਣਾ ਲੋਕੀ ਝੂਲਦੇ ਹਨ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ। ਵਾਹਿਗੁਰੂ ਨਹੀਂ ਫਿਜਦਾ ਇਹਨਾਂ ਗੱਲਾਂ ਤੇ, ਲੋਕ ਪਤੀਜ ਸਕਦੇ ਹਨ ਪਰ ਲੋਕਪਤੀ ਨੇ ਕਛੂ ਨਾ। ਲੋਕਪਤੀਜ ਜਾਣ ਤਾਂ ਕੀ ਹੋਇਆ, ਸੌ ਨਹੀਂ ਆਇਆ ਲੱਖ ਬੰਦਾ ਆ ਗਿਆ ਤਾਂ ਕੇ ਹੋ ਗਿਆ, ਚਾਰ ਬੰਦੇ ਨਹੀਂ ਛੱਡਣ ਗਏ ਹਜ਼ਾਰਾਂ ਤੁਰ ਪਏ ਨਾਲ ਹੋਏ ਤਾਂ ਕੀ ਹੋ ਗਿਆ? ਸਤਿੰਗ ਬੋਲੋ ਸ੍ਰੀ ਲੋਕ ਪਤੀਣੇ ਕਛੂ ਨਾ ਹੋਏ, ਨਾ ਹੀ ਰਾਮ ਇਆਣਾ। ਇਹ ਲੋਕ ਇਆਣੇ ਹਨ, ਇਹ ਜੱਟ ਪਤੀਜ ਜਾਂਦੇ ਹਨ, ਇਹ ਉਸਤ ਕਰਨ ਤੇ ਆਵਣ ਤਾਂ ਵੀ ਸਿਰ ਤੇ ਚੁੱਕ ਲੈਂਦੇ ਹਨ, ਨਿੰਦਾ ਕਰਨ ਤੇ ਤੁਲ ਜਾਣ ਤਾਂ ਮਿੱਟੀ ਵਿੱਚ ਮਿਲਾ ਛੱਡਦੇ ਹਨ। ਇਸ ਵਾਸਤੇ ਰਾਮ ਇਆਣਾ ਨਹੀਂ, ਉਹ ਇਹਨਾਂ ਗੱਲਾਂ ਵਿੱਚ ਨਹੀਂ ਆਉਂਦਾ, ਉਹ ਤੇ ਅੰਦਰ ਹੋਵੇ। ਨਵ ਸ਼ਿਆ ਖੱਟ ਬੋਲੇ ਮੁਖ ਆਗਰ, ਮੇਰਾ ਹਰ ਪ੍ਰਭ ਏਵਨ ਨਾ ਪਤੀ, ਜਨ ਨਾਨਕ ਹਰ ਹਿਰਦੇ ਸਦ ਸਿਆਹੋ, ਇਉਂ ਹਰ ਪ੍ਰਭ ਮੇਰਾ ਪੀਨੇ। ਸਤਿਗੁਰ ਬੋਲੋ ਸ੍ਰੀ, ਫਿਰ ਜਪੋ ਸ੍ਰੀ ਵਾਹ। ਜਿਤਨੇ ਵੀ ਭਗਤ ਜਨ ਹੋਏ ਹਨ ਸਭ ਨਿਮਰਤਾ ਵਾਲੇ, ਨਿਮਰਤਾ ਦੇ ਪੁੱਜ, ਜਿੰਨਾ ਚਿਰ ਨਿਮਰਤਾ ਦੀ ਕਸੌਟੀ ਤੇ ਉਹਨਾਂ ਨੂੰ ਪਰਖ ਨਹੀਂ ਲਿਆ, ਉਹਨਾਂ ਦੀ ਬਾਣੀ ਵਿੱਚ ਚੜਾਈ ਨਹੀਂ, ਕਿਉਂਕਿ ਬਾਣੀ ਸਾਡੇ ਕਲਿਆਣ ਵਾਸਤੇ ਬਣਾਈ, ਜਗਤ ਜੀਵਾਂ ਦੀ ਕਲਿਆਣ ਕਰਨ ਵਾਸਤੇ। ਸਾਡੇ ਰੋਗ ਨੂੰ ਪਹਿਲਾਂ ਲੱਭਿਆ ਵੀ ਸੀ ਹਉਮੈ ਦੇ ਰੋਗੀ,
ਸੌਵੇਂ ਦੇ ਰੋਗੀਆਂ ਜਰਾ ਕੋਈ ਵਾਹ ਵਾਹ ਕਰ ਦੇਵੇ ਜੱਟ ਫੁੱਲ ਜਾਂਦੇ, ਜਰਾ ਕੋਈ ਸਰਦਾਰ ਸਾਹਿਬ ਕਹਿ ਕੇ ਚਾਂ ਬੁਲਾਵੇ ਪੈਰ ਪੋਏ ਤੇ ਨਹੀਂ ਲੱਗੇ। ਕੋਈ ਤਰੀਕਾ ਸਾਡੀ ਹਉਮੈ ਦਾ ਜਰਾ ਜਿੰਨਾ ਬਣ ਜਾਏ ਸਾਨੂੰ ਜਪਦਾ ਜਿਵੇਂ ਸਾਡੇ ਮਨ ਦੀ ਖੁਰਾਕ ਹੀ ਹਉਮੈ ਹੋ ਗਈ। ਮਿਲ ਜਾਏ ਤਾਂ ਇਹ ਜਿਉਂਦਾ ਰਹਿੰਦਾ, ਨਹੀਂ ਤੇ ਬਸ ਗਿਰ ਗਿਆ। ਤੇ ਸਾਨੂੰ ਲੋੜ ਹੈ ਨਿਮਰਤਾ ਦੀ, ਨਿਮਰਤਾ ਦੀ। ਨਿਮਰਤਾ ਸੰਗਤ ਵਿੱਚ ਆਣ ਕੇ ਨਿਮਰਤਾ ਦੇ ਵਸੀਲੇ ਸਾਨੂੰ ਪ੍ਰਾਪਤ ਹੁੰਦੇ ਹਨ। ਸੰਗਤ ਦੇ ਜੋੜੇ ਛਾੜਨੇ, ਸੰਗਤ ਨੂੰ ਪੱਖਾ ਕਰਨਾ, ਆਉਂਦਿਆਂ ਪਹਿਲੇ ਹੱਥ ਬੰਨ ਕੇ ਗੁਰੂ ਪਰਮੇਸ਼ਵਰ ਨੂੰ ਮੱਥਾ ਟੇਕਣਾ, ਇਹ ਨਿਮਰਤਾ ਦੇ ਲੱਖਣ ਹਨ। ਰੋਜ਼ ਕਰਦਿਆਂ ਕਰਦਿਆਂ ਜਿਵੇਂ ਲੱਜ ਨਾਲ ਪੱਥਰ ਗੱਸ ਜਾਂਦਾ, ਇੰਜ ਸਤਸੰਗ ਵਿੱਚ ਆ ਕੇ ਸਾਧ ਸੰਗਤ ਨਿਮਰਤਾ ਹਾਸਲ ਹੋ ਜਾਂਦੀ ਹੈ। ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝ ਕੋ ਯਾਵਰ ਹੋ। ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝ ਕੋ ਯਾਵਰ ਹੋ। ਤੇਰੇ ਇਸ ਨਾਮ ਕੀ ਬਰਕਤ ਆ